बीते कल पे भारी मीह के कारण रायकोट के पिंड बरमी विखे गंदे पानी वाले टोभे का पानी ओवरफ्लो हो के रविदास भाईचारे के घर दाखिल हो गया, जिस तो दलित परिवारों को काफ़ी मुश्किलों का सामना करना पै रहा, जबकि ग्राम पंचायत वालों इन्ह गरीब परिवारों की कोई भी सार नहीं ली जा रही। वसनीकां ने दसिया कि उन्होंने घर के लागे टोभे की सफाई होए नूं 15 से 18 दिन तो वध दा समा बीत चुका, जबकि पिंड दे विच 4 होर टोभे बने हुए हैं। उसके बावजूद पिंड का 80% गंदा पानी इस टोभे दे विच पै रहा, नको नक भरे टोभे का गंदा पानी थोड़े जिहे समय दे विच मीह दे कारण किनारे तोड़दा होया उन्होंने घरां दे विच आ जांदा, जिस कारण गंदगी मक्खी मच्छर आदि जीव जंतुओं कारण बीमारी फैलन का डर रहिंदा। उन्होंने मंग की है कि उन्होंने जान का खोह बने इस टोभे की जल्द सफाई की जाए और सुरक्षा के लिए कोई होर चार दीवारी वगैरह भी की जाए। हाँ जी, की नाम तुहाडा? अर्जुन सिंह जी। किहड़ा पिंड? बारहवीं जी। की समस्या आ तुसीं कट्ठे हो पिंड? समस्या ये आई साडे पिंड का जो छप्पड़ आ, ये मीह कारण पानी छप्पड़ का बीहियां ते आ जांदा साडे घरां विच पड़दा जी, यदि करके सानू बहुत नुकसान हो रहा वा, जाने के नरक भरी जिंदगी जिउ रहे आ। ये जदों भी छप्पड़ ज़्यादा मीह कारण जा थोड़ा भी मीह आउंदा वा, ज़्यादा तो चलो जो थोड़ा भी मीह आउंदा तां इह पानी साडे घरां विच आ जांदा जी। परेशानियां बहुत आई सानू, हुण एक तो साडा बीमारियां, एक मक्खी मच्छर का बहुत आई, एक पिछले दिन मेरी दादी विच डिग पई सी, उन्हां नू मसां कढ़िया गया, ते बाकी ये आ भी साडे बच्चे निक्के निक्के खेडदे रहिंदे ने, उन्हां नू भी सानू डर लग्गिया रहिंदा भी किते विच ना गिर जाण। सुरक्षा दा कोई प्रबंध नहीं? नहीं, सुरक्षा दा कोई प्रबंध नहीं जी। बाकी वगैरह होई नूं किन्ना टाइम हो गया? इहदी जी सफाई होई नूं घट्टो घट्ट ना वाले 20 साल हो गए। हाँ जी, 15-20 साल हो गए। उदू पहला एक सरपंच ने साडे बेड़े दा सरपंच सीगा, उन्हें जरूर हाथ पाया सी, पर वह भी कुछ उदों ज़्यादा बारिशां होण कारण इहदी ज़्यादा सफाई नहीं हो सकी, तां करके भी यदा पानी किसी पासे निकास नहीं है जी। यदा अफसरों पंचायत को मिलते? हाँ जी हाँ, पंचायत को असं बहुत बार गए हैं जी, पंचायत सानू बस मता पाया होया, बस मता पाया होया इदा लारे ला के मोड़ दें जी। असं बहुत बारी गए, सरपंच साहब ने भी बहुत बारी कहा भी जी यदा कोई हल करो, पर सरपंच साहब कह देंदे कोई नहीं मता पाया होया, कोई नहीं मता पाया होया करांगे। जिहड़ा पानी आ ਉਹਦਾ ਫਲੋ ਕਿਵੇਂ ਆ? ਸਾਰਾ ਪਾਣੀ ਇੱਧਰ ਨੂੰ ਆਉਂਦਾ ਜਾਂ ਦੂਜੇ ਪਾਸੇ ਵੀ ਕੋਈ ਜਾਂਦਾ ਹੋਰ ਸੱਪੜਾਂ 'ਚ ਵੀ ਜਾਂਦਾ? ਇਹ ਜੀ ਪਿੰਡ ਦਾ 80% ਪਾਣੀ ਇੱਥੇ ਆ ਰਿਹਾ ਬਾਈ, ਸਾਡੇ ਇੱਧਰ ਲਵੇ ਤਵੇ ਸਾਰੇ, ਬਸ ਕੁਛ ਕੁ ਏਰੀਆ ਵਾ ਜਿਹਦਾ ਪਾਣੀ ਉੱਧਰ ਬਾਹਰ ਜਾ ਰਿਹਾ, ਬਾਕੀ 80% ਪਾਣੀ ਇੱਧਰ ਹੀ ਆ ਰਿਹਾ ਜੀ। ਇਹਦਾ ਪਾਣੀ ਦਾ ਇਹਦਾ ਨਿਕਾਸ ਹੈ ਨਹੀਂ ਗਾ ਜੀ ਕਿਸੇ ਪਾਸਿਓਂ, ਪਾਣੀ ਜਾਣੀ ਕਿ ਆ ਸਾਰੇ ਪਿੰਡ ਦਾ ਰਿਹਾ ਇੱਥੇ ਜੀ। ਅੱਛਾ, ਹਾਂਜੀ ਹਾਂ। ਕੀ ਮੰਗ ਕਰਦੇ? ਮੰਗ ਇਹੀ ਆ ਜੀ, ਇੱਕ ਤਾਂ ਇਹਦੀ ਸਫਾਈ ਕੀਤੀ ਜਾਵੇ, ਇਹਦੀ ਚਾਰ ਦੁਆਰੀ ਕੀਤੀ ਜਾਵੇ ਅਤੇ ਸਾਨੂੰ ਮਾੜੀ ਜਿਹੀ ਸੁਰੱਖਿਆ ਮਿਲੇ ਜੀ, ਇੱਕ ਬਿਮਾਰੀਆਂ ਤੋਂ ਸਾਨੂੰ ਉਹ ਮਿਲੇ। ਇਹਦਾ ਜੀ ਪਾਣੀ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਪਿੰਡ 'ਚ 4 ਛੱਪੜ ਨੇ, ਇਹਦਾ ਪਾਣੀ 4 ਛੱਪੜਾਂ 'ਚ ਵੰਡਿਆ ਜਾਵੇ ਤਾਂ ਜੋ ਇੱਥੇ ਓਵਰਫਲੋ ਕਾਰਨ ਪਾਣੀ ਸਾਡੇ ਘਰਾਂ ਵਿੱਚ ਨਾ ਆਵੇ ਜੀ। ਹਾਂਜੀ, ਕੀ ਨਾਂ ਤੁਹਾਡਾ? ਬਲਜਿੰਦਰ ਕੌਰ। ਕਿਹੜਾ ਪਿੰਡ? ਬਾਰਮੀ। ਕੀ ਸਮੱਸਿਆ ਇੱਥੇ ਤੁਹਾਨੂੰ? ਤੁਸੀਂ ਅੱਜ ਲੇਡੀ ਸਾਰੀ ਜੀ, ਸਾਨੂੰ ਬਹੁਤ ਵੱਡੀ ਪ੍ਰੋਬਲਮ ਆ ਇਸ ਟੋਭੇ ਤੋਂ, ਠੀਕ ਆ ਨਾ? ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਸਾਡੇ ਟੋਭੇ ਦੀ ਕੀ ਹਾਲਤ ਆ। ਅਸੀਂ ਬਹੁਤ ਇੱਥੇ ਆਏ ਨੇ, ਬਹੁਤ ਵਾਰੀ ਇੱਥੇ ਇਕੱਠ ਹੋਇਆ, ਹਰ ਵਾਰੀ ਸਾਨੂੰ ਇਹੀ ਕਿਹਾ ਜਾਂਦਾ ਕਿ ਇਸ ਟੋਭੇ ਦਾ ਮਤਾ ਪਾਇਆ ਹੋਇਆ, ਟੋਭੇ ਦਾ ਮਤਾ ਪਾਇਆ ਹੋਇਆ, ਠੀਕ ਹੈ ਨਾ? ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ, ਸਾਡੀ ਜ਼ਿੰਦਗੀ ਨਰਕ ਭਰੀ ਜ਼ਿੰਦਗੀ ਆ ਇਹ, ਸਾਡੀ ਕੋਈ ਜ਼ਿੰਦਗੀ ਨਹੀਂ ਇੱਥੇ, ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ, ਠੀਕ ਆ? ਜੋ ਵੀ ਹੈ ਟੋਭਾ ਦੇਖ ਲਓ ਤੁਸੀਂ ਕਿੰਨਾ ਇੱਥੇ ਆਲੇ ਦੁਆਲੇ ਕਚਰਾ ਪਿਆ ਵਾ, ਟਰਾਲੀਆਂ ਜੋ ਵੀ ਭਰਦੇ ਆ ਇੱਥੇ ਸਿੱਟ ਜਾਂਦੇ ਨੇ ਆ ਕੇ, ਠੀਕ ਹੈ ਨਾ? ਜੋ ਵੀ ਜਿੰਨਾ ਵੀ ਗੰਦ ਆ ਉਹ ਸਾਰਾ ਟੋਭੇ 'ਚ ਆਉਂਦਾ, ਸਾਨੂੰ ਸਾਹ ਲੈਣਾ ਵੀ ਗਰਮੀ 'ਚ ਮੁਸ਼ਕਲ ਹੋਇਆ ਪਿਆ ਵਾ, ਠੀਕ ਹੈ ਨਾ? ਅਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਡੀ ਵਿੱਚ ਮਾਤਾ ਵੀ ਉੱਥੇ ਟੋਭੇ ਦੇ ਵਿੱਚ ਗਿਰੀ ਆ, ਬਹੁਤ ਮੁਸ਼ਕਲ ਨਾਲ ਅਸੀਂ ਇਹਨਾਂ ਨੂੰ ਬਾਹਰ ਕੱਢਿਆ, ਸਾਨੂੰ ਬੱਚਿਆਂ ਸਾਡੇ ਛੋਟੇ ਛੋਟੇ ਬੱਚੇ ਨੇ, ਸਾਨੂੰ ਉਹਨਾਂ ਦੀ ਵੀ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੈ ਕਿ ਵਿੱਚ ਨਾ ਗਿਰ ਜਾਣ, ਠੀਕ ਹੈ ਨਾ? ਅਤੇ ਸਾਡਾ ਟੋਭਾ ਜਿਹੜਾ ਇਹਦੀ ਵਧੀਆ ਢੰਗ ਦੇ ਨਾਲ ਇਹਦੀ ਚਾਰ ਦੀਵਾਰੀ ਹੋਣੀ ਚਾਹੀਦੀ ਆ, ਠੀਕ ਹੈ ਨਾ? ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਅਸੀਂ ਇੰਨਾ ਦੁਖੀ ਹਾਂ ਕਿ ਤੁਹਾਨੂੰ ਅਸੀਂ ਕੋਈ ਦੱਸ ਨਹੀਂ ਸਕਦੇ। ਹੁਣ ਜਾ ਕੇ ਦੇਖ ਲਓ ਸਾਡੇ ਅੰਦਰ ਪਾਣੀ ਆਇਆ ਖੜਾ ਸਾਡੀ ਮਾਤਾ ਦੇ। ਨਹੀਂ, ਜਿਹੜਾ ਇਹ ਮਤਲਬ ਮੀਂਹ ਪੈਂਦਾ, ਜਦੋਂ ਵੀ ਮੀਂਹ ਪੈਂਦਾ ਤੁਹਾਡੇ ਘਰਾਂ 'ਚ ਪਾਣੀ? ਜਦੋਂ ਸਾਡੇ ਮੀਂਹ ਪੈਂਦਾ ਵਾ, ਇੱਕ ਮੀਂਹ ਪੈਣ ਦੇ ਨਾਲ ਹੀ, ਹੁਣ ਦੇਖ ਲਓ ਤੁਸੀਂ 6 ਤਰੀਕ ਤੱਕ ਮੀਂਹ ਪੈਣਾ, ਹੁਣ ਦੇਖ ਲਓ ਤੁਸੀਂ ਇੱਕ ਵਾਰੀ ਮੀਂਹ ਪਿਆ, ਹਜੇ ਇੱਕ ਵਾਰੀ ਮੀਂਹ ਪੈਣ ਦੇ ਨਾਲ ਹੀ ਸਾਡੇ ਘਰਾਂ ਦੇ ਅੰਦਰ ਪਾਣੀ ਆ ਗਿਆ। ਤੁਸੀਂ ਦੇਖ ਲਓ ਵੀ ਜੇ ਹਫ਼ਤਾ ਮੀਂਹ ਪੂਰਾ ਫੁੱਲ ਪੈ ਗਿਆ ਤਾਂ ਸਾਡੀ ਕੀ ਹਾਲਤ ਆ ਇੱਥੇ,
ਮੱਛਰ ਮੱਖੀਆਂ ਮੈਂ ਕਹਿੰਦੀ ਆ ਤੁਸੀਂ ਪੁੱਛੋ ਨਾ ਕਿ ਇੱਥੇ ਬਹੁਤ ਜ਼ਿਆਦਾ ਗੰਦਗੀ ਆ ਜਿਵੇਂ ਛੱਪੜ ਕਿਨਾਰੇ ਤੁਹਾਡੇ ਕਹਿੰਦੇ ਨੇ ਘਰ ਸੱਪ ਸੁਣਨੀ ਇਹੋ ਜਿਹਾ ਕੁਛ ਬਥੇਰਾ ਕੁਛ ਹਾਂਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਾਨੂੰ ਇਸ ਟੋਭੇ ਦੀ ਪ੍ਰੋਬਲਮ ਆ ਸਾਡੇ ਇੱਕ ਸਰਪੰਚ ਹੋਇਆ ਜ਼ਰੂਰ ਸਾਡੇ ਵਿਹੜੇ ਦਾ ਜੈ ਰਾਮ ਸਰਪੰਚ ਉਸ ਬੰਦੇ ਨੇ ਇਸ ਟੋਭੇ ਨੂੰ ਹੱਥ ਪਾਇਆ ਸੀ ਉਹ ਵੀ ਕਈ ਸਾਲ ਹੋ ਗਏ ਟੋਭੇ ਦੀ ਸਫਾਈ ਇੱਕ ਵਾਰੀ ਹੋਈ ਆ ਇਸ ਟੋਭੇ ਦੇ ਨਾਂ 'ਤੇ ਗਰੰਟਾਂ ਲੈ ਲੈਂਦੇ ਨੇ ਪਰ ਸਾਡੇ ਟੋਭੇ ਦੀ ਸਫਾਈ ਕੋਈ ਨਹੀਂ ਕਰਦਾ ਕੋਈ ਪੰਚਾਇਤ ਨੂੰ ਤੁਸੀਂ ਕੋਈ ਪੰਚਾਇਤ ਸੁਣਵਾਈ ਨਹੀਂ ਕਰਦੀ ਜੇ ਅਸੀਂ ਪੰਚਾਇਤ ਕੋਲ ਇਸ ਗੱਲ ਦਾ ਇਸ ਟੋਭੇ ਦੀ ਕੋਈ ਵੀ ਰਾਇ ਸਲਾਹ ਅਸੀਂ ਉਹਨਾਂ ਦੇ ਨਾਲ ਕਰ ਦਿਆ ਤਾਂ ਸਾਨੂੰ ਇਹ ਕਹਿ ਕੇ ਚੁੱਪ ਕਰਾਇਆ ਜਾਂਦਾ ਕਿ ਤੋਤਾ ਜਗ੍ਹਾ ਛਡਵਾਈ ਜਾਊ ਠੀਕ ਆ ਨਾ ਤੋਤਾ ਜਗ੍ਹਾ ਛਡਵਾਈ ਜਾਊ ਸਾਨੂੰ ਨਹੀਂ ਪਤਾ ਇਹ ਜਗ੍ਹਾ ਦਾ ਕੀ ਮਤਲਬ ਆ ਕੀ ਨਹੀਂ ਮਤਲਬ ਹੈਗਾ ਸਾਨੂੰ ਇਹ ਕਹਿ ਕੇ ਚੁੱਪ ਕਰਾਇਆ ਜਾਂਦਾ ਕੀ ਮੰਗ ਕਰਦੇ ਹੁਣ ਅਸੀਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਇਹ ਟੋਭੇ 'ਤੇ ਚਾਰ ਦੀਵਾਰੀ ਕੀਤੀ ਜਾਵੇ ਠੀਕ ਆ ਨਾ ਆਉਣ ਵਾਲੀ ਜੋ ਸਾਡੀ ਨਵੀਂ ਪੀੜ੍ਹੀ ਆ ਉਹਨੂੰ ਕੋਈ ਨੁਕਸਾਨ ਨਾ ਹੋਵੇ ਸਾਡੇ ਮੱਥੇ ਗੰਦ ਚੱਕਿਆ ਜਾਵੇ ਅਸੀਂ ਬਸ ਇਹੀ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਸਰਕਾਰ ਅੱਗੇ ਕਿ ਸਾਡੀ ਸੁਣਵਾਈ ਕੀਤੀ ਜਾਵੇ ਉੱਧਰ ਜਦੋਂ ਇਸ ਸੰਬੰਧੀ BDPO ਰਾਏਕੋਟ ਪਰਮਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਉਹਨਾਂ ਦੇ ਵੱਲੋਂ ਰਾਏਕੋਟ ਵਿਖੇ ਚਾਰਜ ਸੰਭਾਲੇ ਨੂੰ ਹਾਲੇ ਕੁਝ ਸਮਾਂ ਹੀ ਹੋਇਆ ਹੈ ਅਤੇ ਉਹ ਇਸ ਸਮੱਸਿਆ ਦਾ ਆਪਣੇ ਦਫ਼ਤਰੀ ਸਟਾਫ ਰਾਹੀਂ ਜਾਣਕਾਰੀ ਹਾਸਲ ਕਰਨਗੇ ਅਤੇ ਖੁਦ ਮੌਕੇ 'ਤੇ ਜਾ ਕੇ ਜਾਇਜ਼ਾ ਲੈਣਗੇ ਅਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਉਣਗੇ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਪਰਮਿੰਦਰ ਸਿੰਘ BDPO ਰਾਏਕੋਟ ਸਰ ਇੱਕ ਬਰਮੀ ਪਿੰਡ ਦੇ ਵਿੱਚ ਜੋ ਰਵਿਦਾਸੀਆ ਬਸਤੀ 'ਚ ਇੱਕ ਛੱਪੜ ਆ ਉਹਦੀ ਓਵਰਫਲੋਇੰਗ ਦਾ ਮਾਮਲਾ ਆ ਲੋਕਾਂ ਦੇ ਘਰਾਂ 'ਚ ਪਾਣੀ ਕਾਫੀ ਵੜਿਆ ਹੋਇਆ ਠੀਕ ਹੈ ਜੀ ਮੈਨੂੰ ਜਸਟ ਇੱਕ ਮਹੀਨਾ ਹੀ ਹੋਇਆ ਇੱਥੇ ਜੁਆਇਨ ਕੀਤੇ ਨੂੰ ਮੇਰੇ ਧਿਆਨ ਦੇ ਵਿੱਚ ਜਿਹੜਾ ਤੁਸੀਂ ਇਹ ਮਸਲਾ ਲਿਆਂਦਾ ਮੈਂ ਇਹਦਾ ਆਪਣੇ ਜੇਈ ਸਾਹਿਬ ਤੋਂ ਅਤੇ ਜਿਹੜੇ ਪੰਚਾਇਤ ਸਕੱਤਰ ਨੇ ਅਤੇ ਗ੍ਰਾਮ ਪੰਚਾਇਤ ਆ ਉਹਨਾਂ ਦੇ ਨਾਲ ਤਾਲਮੇਲ ਕਰਕੇ ਇਹਦਾ ਪਤਾ ਕਰਨਾ ਅਤੇ ਉਸ ਤੋਂ ਬਾਅਦ ਮੈਂ ਉਹਦੇ ਪਿੰਡ ਦੇ ਵਿੱਚ ਜਾ ਕੇ ਆਪ ਮੌਕਾ ਦੇਖ ਕੇ ਜਿਹੜਾ ਵੀ ਇਹਦਾ ਯੋਗ ਹੱਲ ਆ ਉਹ ਮੈਂ ਹੱਲ ਕਰਵਾਊਂਗਾ ਜੀ ਇਹਦਾ ਲੋਕਾਂ ਦਾ ਕਹਿਣਾ ਵੀ 80% ਪਾਣੀ ਆ ਜਿਹੜਾ ਇਕੱਲੇ ਇਸ ਛੱਪੜ 'ਚ ਆ ਰਿਹਾ ਇਹ ਸਫਾਈ ਨੂੰ ਵੀ ਕਈ ਸਾਲ ਹੋ ਚੁੱਕੇ ਆ ਠੀਕ ਹੈ ਜੀ ਇਹਦੇ ਲਈ ਵੀ ਗੌਰ ਕੀਤੀ ਜਾਊਗੀ ਜਿਹੜਾ ਪਾਣੀ ਦੀ ਡਿਵਾਈਡੇਸ਼ਨ ਕੀਤੀ ਜਾਊ ਬਿਲਕੁਲ ਜੀ ਉਹਦਾ ਜਿਵੇਂ ਵੀ ਜਿਹੜਾ ਯੋਗ ਹੱਲ ਹੋਊਗਾ ਮੈਂ ਜੇਈ ਸਾਹਿਬ ਨੂੰ ਨਾਲ ਲੈ ਕੇ ਜਾਊਂਗਾ ਉਹਦਾ ਮੌਕਾ ਦੇਖ ਕੇ ਜੋ ਉੱਥੇ ਪਿੰਡ ਦੀ ਮੌਕੇ 'ਤੇ ਪੁਜੀਸ਼ਨ ਹੋਊਗੀ ਉਹਨੂੰ ਦੇਖ ਕੇ ਉਹਦਾ ਯੋਗ ਹੱਲ ਕਰਵਾਇਆ ਜਾਊਗਾ ਪ੍ਰਾਈਮ ਮੋਦੀ ਲਈ ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ